सब तो पहला तो मैंने इस गल की खुशी है कि मैं जीरे मोर्चे भी पहले दिन शामिल होने का सुभाग मिलिया अद्धा कामयाब कर लिया। कुछ लोगों ने कहा भी पूरा कामयाब हो गया, पूरा नहीं कामयाब होया। जिनी देर नोटिफिकेशन नहीं होंगे उन्नी देर वो अधूरा कामयाब है। तो मैं खुश हाँ अज के इस मोर्चे के शुरुआती दिन से भी मैं अच इतने हाजिर हाँ तो संगत के नाल हाँ। मैं दो तीन गल् जड़िया पहलियाँ आई हैं उन्होंने को मैं थोड़ी ही अलग दसनी चाहनी है। एक तो यह कि जो सब तो पहला जो अभी आजाद भी नहीं सी हुए तो अंग्रेजों का राज सीगा तो उदो पंजाब का पानी है जोड़ा वह महाराजा खंगा सिंह ने लिया राजस्थान वास्ते तो पंजाब यानी सब कीमत मिलती थी उस पानी की। उस तो बाद आजादी तो बाद जो दरियावान की वंड पाकिस्तान के नाल हुई तो उदो ये कि दरिया का पानी है जोड़ा वो रोकया जाए सतलुज का उधर जान तो क्योंकि साढ़े हिस्से आया थी तो इन्होंने वो रोकने इस खुदक तो कि पाकिस्तान को थोड़े दिन भी पानी ना जाए पंजाब के नहर का जाल बिछाने की बजाय एक वड्डी नहर बना के उन्होंने उधर मुकड़ती राजस्थान वाल बीजेपी एक तटस्थ फैसला करता भी एक पैसा प्रति लीटर ये कीमत होगी तो अगली मीटिंग भी अगला विचार कर लिया जी तो उदू बाद कोई अगली मीटिंग हो गई नहीं पर एक पैसा प्रति लीटर के हिसाब न भी असं पिछले टाइम तो लैके 1952 तो लैके अज तक का हिसाब लाइए तो करोड़ों रुपए जोड़े है वो अब पंजाब के खजाने में आने चाहिए है। तो पंजाब है जोड़ा अच करजाई है वह करजा लथ के हर बंद के सिर पर वह पैसे हो जाएंगे साढ़े खजाने में बिना टैक्स तो भी पंजाब चल सकता मुझे। उस तो अगली गल जी मैं दसना चाहनी वो है कि कई लोगों को लगता है भी ये पीने वाला पानी तो दे रहे हैं राजस्थान में और फिर वो कला पीने वाला नहीं जा रहा ये उधर डेढ़ सौ रुपया जिन्ना पानी जा रहा जिन्हें लखेवीर ने दसिया थानू तो अगों राजस्थान की सरकार बिच वड्डियां पाइपां पा के उत्थे इंडस्ट्री को पानी दे रही है तो उस इंडस्ट्री को पैसे कमा रही है कितने को पता थोड़े बच्चों मैं हाथ खड़े करो जिन्हें जिन्होंने ये गल पता है कि राजस्थान के पाइपों पानी इंडस्ट्री को दे के राजस्थान सरकार पैसे कमा रही है किन्नियां नूं पता है। देखो आ हाल है साडा गिनती के लोगों को पता है आ हाल है साडा असीं सुते पए हैं ते इत्थे जिहड़े ओह वकील ने नहीं हटदे बिजली दा असीं दस्सो सरपंच दा भला मंगदे सरपंच दा भला मंगदे और मंगो सरपंच दा भला पर जे तुसीं आप ही लुके गए तुहाडा घर ना बचिया ते सरपंच दा भला करोगे कि नहीं ये भी तो जवाब दे दिओ मैनू। फिर उस तो अगली गल कि जी नहर जाती है रस्ते जे कोई किसान पानी कढ ले तो वह मुकदमा दर्ज हो जाता है ये गल कि पता है ये गल कि पता है तो यदा मुकदमा राजस्थान जाके भुगतना पैंता है। जे ये दुआले जो दरख्त लगे हुए हैं वह दरख्त है जोड़े वो भी सारे राजस्थान की मलकियत है वो भी जी जमीन आ जाती है नाग तो ये जड़िया सारिया गल् दसती है भी ये कि असावा समझौता है जोड़ा किया हो। अज मैं भगवंत मान को एक ईमेल पाई है उस मैं उन्होंने किया है कि थोड़ा विधानसभा का सैशन चल रहा है तो ये तुम जे मते पास करके इनू कानूनी मानता वा दो। नंबर एक तो मैं लिखे है भी तुम्हें जीरे की मिल है जी प्रदूषण कर बंद करती है पर वो जवानी जवाबी बंद हो मता पास करो ताकि कानूनी मानता मिले। दूसरा नंबर से लिखा है कि जल जीवन बचाओ मोर्चा सतलुजे गुरदत्त सिंह सिखों ने भरोसा दिता है कि ये नहर पक्या नहीं कीतिया जाते वास्ते उ विधानसभा के सैशन में मता पावे गुरदत्त सिखों लिया जीरो आवर में मता तो पास करवाए ताकि सानू इतने मोर्चा ला के अपना टाइम खराब ना करना पवे। जे ये पता गुरदत्त सिंह पास कर दिता पा दिता है तो उ पास कर देंगे है कि आपका वादा लगा देंगे है तो साडा भी टाइम बचूगा उन्होंने सिरदर्दी भी बचूगी नहीं फिर असं पानी कभी लुटन देंगे नहीं रो ये गल याद रखो। तो यह मैं स्पैशल तौर पर गुरदत्त सिंह सेखों से कुलतार संधवा दोवें जोड़े वातावरण के खिदारिया से चढ़ के मंत्री बने हैं अच्छ उन्होंने वातावरण भुल क्यों गया यदा भी जवाब मंगना है अं उन्हों फरीदकोट वाले जवाब मंगन कोटकपुरे वाले कोटकपुरे वाले तो जवाब मंगन तो फिर
ਫਿਰੋਜ਼ਪੁਰ ਅਤੇ ਹੀਰੇ ਵਾਲੇ ਇੰਨਾ ਆਪਦੇ ਆਪਦੇ ਐਮ ਐਲ ਏ ਤੇ ਜਵਾਬ ਹੁੰਦੇ ਨੇ ਵੀ ਹੁਣ ਤੁਹਾਡਾ ਵਾਤਾਵਰਨ ਦਾ ਮੁੱਦਾ ਕਿੱਥੇ ਗਿਆ, ਤੁਹਾਨੂੰ ਵਾਤਾਵਰਨ ਯਾਦ ਕਿਉਂ ਨਹੀਂ ਆ ਰਿਹਾ। ਤੀਸਰਾ ਜਿਹੜਾ ਮੈਂ ਉਹਦੇ ਵਿੱਚ ਪੜਦਾ ਮੁੱਦਾ ਕਿ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ ਉਹਦੇ ਵਾਸਤੇ ਜਿਵੇਂ ਹਿਮਾਚਲ ਨੇ ਵਾਟਰ ਸੈਸ ਲਾਇਆ ਹੈ, ਮੇਰੇ ਤੋਂ ਪਹਿਲਾਂ ਲਕਿਸਤਾਨ ਨੇ ਡਿਟੇਲਸ ਦੱਸਿਆ ਤਾਂ ਮੈਂ ਦੁਬਾਰਾ ਨਹੀਂ ਟਵੀਟ ਕਰੂੰਗੀ। ਉਹਨਾਂ ਨੇ ਹੁਣੇ ਇੱਕ ਆਰਡੀਨੈਂਸ ਪਾਸ ਕੀਤਾ ਉਹਦੇ ਨਾਲ ਜਿੰਨੇ ਪਨ ਬਿਜਲੀ ਘਰ ਹੈ ਉਹਨਾਂ ਤੇ ਜਿੰਨਾ ਮਤਲਬ ਜਿਹੜਾ ਵੀ ਬਿਜਲੀ ਆਊਗਾ ਉਹਨੂੰ ਉਹਦਾ ਮੁੱਲ ਤਾਰਨਾ ਪਊਗਾ। ਤਾਂ ਇਸ ਦਾ ਜਿਹੜਾ ਹੈਗਾ ਇਸੇ ਤਰੀਕੇ ਦਾ ਬਿੱਲ ਹੈ ਜਿਹੜਾ ਉਹ ਵਿਧਾਨ ਸਭਾ ਦੇ ਸੈਸ਼ਨ 'ਚ ਲਿਆਉਂਦਾ ਜਾਵੇ ਕਿ ਪੰਜਾਬ ਦੇ ਵੀ ਵਾਟਰ ਸੈਸ ਤੇ ਜਿੱਥੇ ਜਿੱਥੇ ਪਾਣੀ ਜਾਂਦਾ ਸਾਡਾ ਉਹ ਖੋਖ ਲਿਆ ਜਾਵੇ। ਦਿੱਲੀ ਸਾਡਾ ਪਾਣੀ ਜਾਂਦਾ, ਰਾਜਸਥਾਨ 'ਚ ਪਾਣੀ ਜਾਂਦਾ, ਹਰਿਆਣੇ 'ਚ ਜਾਂਦਾ, ਇਹਨਾਂ ਨੂੰ ਵੀ ਵਾਟਰ ਸੈਸ ਲਾਇਆ ਜਾਵੇ। ਨਹੀਂ ਤਾਂ ਸਾਡਾ ਖਜ਼ਾਨਾ ਉੱਧਰ ਵਾਟਰ ਸੈਸ ਦੇ ਕੇ ਖਾਲੀ ਹੋ ਜੂਗਾ ਤੇ ਇੱਥੋਂ ਅਸੀਂ ਹੋਰ ਵੀ ਨੰਗ ਹੋ ਜਾਂਦੇ, ਹੋਰ ਵੀ ਜ਼ਿਆਦਾ ਖਰਚਾਈ ਹੋ ਜਾਂਦੇ। ਚੌਥਾ ਜਿਹੜਾ ਮੈਂ ਪਾਇਆ ਮਤਾ ਉਹ ਪਾਇਆ ਗਿਆ ਕਿ ਤੁਸੀਂ ਜਿਹੜੀ ਕਨਾਲ ਜਾਂਦੀ ਹੈ ਰਾਜਸਥਾਨ ਕਨਾਲ ਉੱਧਰ ਉਹਦੇ ਵਿੱਚ ਤੁਸੀਂ ਇਹਦੇ ਵਿੱਚ ਨਿਯਮਾਂ ਦੀ ਸੋਧ ਕਰੋ। ਉਹਦੇ ਵਿੱਚੋਂ ਜਿਹੜੇ ਮੋਗੇ ਰੱਖੇ ਹੋਏ ਆ ਉਹਨਾਂ ਮੋਗੇ ਵਿੱਚ ਦੀ ਨਹਿਰੀ ਪਾਣੀ ਜਿੱਥੋਂ ਜਿੱਥੋਂ ਨਹਿਰ ਟੱਪਦੀ ਹੈ ਉੱਥੋਂ ਕਿਸਾਨਾਂ ਨੂੰ ਉਹ ਨਹਿਰੀ ਪਾਣੀ ਦੀ ਸਪਲਾਈ ਦਿੱਤੀ ਜਾਵੇ ਤੇ ਜੇ ਪਾਣੀ ਬਚਦਾ ਜਿਹੜਾ ਉਹ ਸਿਰਫ ਰਾਜਸਥਾਨ ਜਾਵੇ ਤੇ ਉਹਦਾ ਵਾਟਰ ਸੈਸ ਲਿਆ ਜਾਵੇ। ਇਹ ਨਹੀਂ ਹੈ ਕਿ ਤੁਸੀਂ ਕਹੋ ਵੀ ਜੀ ਆਲੋ ਮੈਂ ਤਾਂ ਆਪਦੇ ਘਰ ਦੀ ਜਿਹੜੀ ਕਣਕ ਦੀ ਬੋਰੀ ਹੈ ਤੇ ਕਣਕ ਦੀ ਡਰੰਮੀ ਹੈ ਉਹ ਵੀ ਦਾਨ ਕਰ ਦਿੰਦਾ ਤੇ ਪਿੱਛੋਂ ਮੈਂ ਕਹਾਂ ਵੀ ਮੈਂ ਤਾਂ ਭੁੱਖੇ ਨੂੰ ਰੋਟੀ ਖਵਾਊਂਗਾ। ਫਿਰ ਤੁਸੀਂ ਭੁੱਖੇ ਨੂੰ ਰੋਟੀ ਕਿਵੇਂ ਖਵਾਓਗੇ ਜੇ ਤੁਸੀਂ ਆਪਣੀ ਕਣਕ ਦੀ ਡਰੰਮੀ ਬਣੀ ਹੋਈ ਹੈ ਜਿਹੜੀ ਉਹ ਵੀ ਦਾਨ ਕਰਤੀ ਜਾਂ ਤਾਂ ਖੇਤ ਹੀ ਲੁਟਾਤਾ। ਤਾਂ ਇਹ ਤਾਂ ਕੋਈ ਹੈ ਨਹੀਂ ਨਾ, ਇਹ ਕੋਈ ਰਾਜਾ ਰਿਸ਼ਿੰਦਰ ਵਾਲਾ ਜਵਾਨਾ ਹੈ ਵੀ ਉਹਨੇ ਸਾਰਾ ਕੁਝ ਦੇਤਾ ਸੀ ਤੇ ਉਹਦਾ ਟੈਸਟ ਲੈ ਕੇ ਉਹਨੂੰ ਬਾਅਦ ਵਿੱਚ ਰਾਜ ਮਿਲ ਗਿਆ ਸੀ। ਇੱਥੇ ਐਂ ਨਹੀਂ ਹੁੰਦਾ, ਅੱਜ ਕੱਲ੍ਹ ਕੋਈ ਉਹ ਜਵਾਨਾ ਨਹੀਂ ਹੈਗਾ ਵੀ ਇੱਥੇ ਤੁਸੀਂ ਸਾਰਾ ਕੁਝ ਜੇ ਲਟਾ ਦਿਓਗੇ ਤੇ ਬਾਅਦ ਵਿੱਚ ਤੁਹਾਨੂੰ ਸੱਚੇ ਸੁੱਚੇ ਸਮਝ ਕੇ ਕੋਈ ਤੁਹਾਡਾ ਸਾਰਾ ਕੁਝ ਮੋੜ ਦੂਗਾ, ਕਿਸੇ ਨੇ ਵੀ ਮੋੜਨਾ ਉਹ ਜੋਏ ਗੱਲ। ਇਸ ਕਰਕੇ ਆਪਦਾ ਘਰ ਸਾਂਭੋ। ਸਾਨੂੰ ਪਾਣੀ ਵਿੱਚ ਵੀ ਇਹ ਕਿਹਾ ਗਿਆ ਜਦੋਂ ਅਸੀਂ ਅਰਦਾਸ ਕਰਦੇ ਉਦੋਂ ਵੀ ਅਸੀਂ ਇਹ ਕਹਿੰਦੇ ਹਾਂ ਵੀ ਪਹਿਲਾਂ ਆਪਦੇ ਘਰਾਂ ਦੀ ਜੀ ਮੰਗੋ, ਫਿਰ ਆਂਢ ਗੁਆਂਢ ਦੀ ਜੀ ਮੰਗੋ, ਉਸ ਤੋਂ ਬਾਅਦ ਆਪਦੇ ਇਲਾਕੇ ਦੀ ਤੇ ਫਿਰ ਸੰਪਤ ਦਾ ਭਲਾ। ਕਿਉਂਕਿ ਜੇ ਤੁਹਾਡਾ ਘਰ ਹੀ ਲੁੱਟਿਆ ਗਿਆ, ਤੁਹਾਡਾ ਘਰ ਹੀ ਨਾ ਬਚਿਆ ਤਾਂ ਤੁਸੀਂ ਸਰਬੱਤ ਦਾ ਭਲਾ ਕਿਵੇਂ ਕਰੋਗੇ? ਔਰ ਜਿਹੜੇ ਸਾਰੇ ਵੀਰ ਪੁੱਛੇ ਸੀਗੇ ਦਲੀਲਾਂ ਦਿੰਦੇ ਆ ਉਹ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ। ਤੁਸੀਂ ਇੱਥੇ ਬਸ ਆਖਰੀ ਗੱਲ ਕਹਿ ਕੇ ਮੈਂ ਬੰਦ ਕਰਦੀ ਹਾਂ ਕਿ ਜੇ ਅਸੀਂ ਹੁਣੇ ਮੋਰਚਾ ਲਾਉਣਾ ਹੈ ਤੇ ਇਹਦੇ ਵਿੱਚ ਸਾਡੀ ਜਿਹੜੀ ਸਕੀਮ ਹੈ ਉਹ ਬਹੁਤ ਤਰੀਕੇ ਨਾਲ ਹੋਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਮੈਂ ਜ਼ੀਰਾ ਕਮੇਟੀ ਦੀ ਸਲਾਹਣਾ ਕਰੂੰਗੀ ਵੀ ਉਹਨਾਂ ਨੇ ਸ਼ੁਰੂ ਦੇ ਵਿੱਚ ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਮਿਲ ਕੇ ਪੰਚਾਇਤਾਂ ਦੀ ਰਾਏ ਬਣਾਈ ਸੀ। ਤੁਸੀਂ ਅੱਗੇ ਇੱਥੇ ਐਲਾਨ ਤਾਂ ਦਿੱਤਾ ਹੈ ਪਰ ਕੀ ਤੁਸੀਂ ਆਪਦੇ ਪਿੰਡਾਂ ਵਿੱਚ ਰਾਏ ਬਣਾ ਕੇ ਆਏ ਹੋ? ਜੇ ਰਾਏ ਬਣਾ ਕੇ ਨਹੀਂ ਆਏ ਤਾਂ ਅੱਜ ਹੀ ਜਾ ਕੇ ਬਣਾਉਣੀ ਸ਼ੁਰੂ ਕਰ ਦਿਓ ਰਾਏ ਤੇ ਇੱਕ ਕਮੇਟੀ ਬਣਾਓ ਜਿਹੜੀ ਕਮੇਟੀ ਵਿੱਚ ਹਰ ਪਿੰਡ ਤੋਂ ਬੰਦੇ ਸ਼ਾਮਿਲ ਹੋਣ ਤੇ ਉਹ ਕਮੇਟੀ ਹੈ ਜਿਹੜੀ ਉਹ ਇੱਥੋਂ ਦੇ ਸਾਰੇ ਪ੍ਰਬੰਧ ਨੂੰ ਚਲਾਵੇ। ਕਿਉਂਕਿ ਜਿਹੜੇ ਅਸੀਂ ਬਾਹਰੋਂ ਆਉਣ ਵਾਲੇ ਹਾਂ ਅਸੀਂ ਬਾਹਰੋਂ ਆਉਣ ਵਾਲੇ ਸਾਰਾ ਟਾਈਮ ਇੱਥੇ ਨਾ ਰਹਿ ਸਕਾਂਗੇ ਨਾ ਅਸੀਂ ਇੱਥੇ ਪੂਰਾ ਟਾਈਮ ਤਾਂ ਨਹੀਂ ਰਹਿ ਸਕਾਂਗੇ। ਇਹਦੀ ਮੈਨੇਜਮੈਂਟ ਤੁਹਾਡੇ 'ਤੇ ਆਉਣੀ ਹੈ ਅਤੇ ਇਸ ਮੈਨੇਜਮੈਂਟ ਨੂੰ ਜੇ ਸਹੀ ਤਰੀਕੇ ਨਾਲ ਚਲਾਓਗੇ ਤਾਂ ਇਹ ਮੋਰਚਾ ਕਾਮਯਾਬ ਹੋਊਗਾ, ਨਹੀਂ ਇਹ ਮੋਰਚੇ ਨੇ ਕਾਮਯਾਬ ਨਹੀਂ ਹੋਣਾ। ਇਸ ਕਰਕੇ ਇਸ ਨੂੰ ਇਹਦੇ ਭਾਵੇਂ ਤੁਸੀਂ ਜ਼ੀਰਾ ਕਮੇਟੀ ਦੇ ਇੱਥੇ ਮੈਂਬਰ ਆਏ ਵੀ ਹੋਏ ਆ, ਫਤਿਹ ਸਿੰਘ ਵੀ ਇੱਥੇ, ਰੋਮਨ ਬਰਾੜ ਵੀ ਇੱਥੇ, ਮੈਨੂੰ ਉਹਨੇ ਮਿਲੇ ਆ, ਉਹਨਾਂ ਨਾਲ ਸੰਪਰਕ ਕਰ ਲਓ, ਉਹਨਾਂ ਤੋਂ ਰਾਏ ਲੈ ਲਓ ਵੀ ਉਹਨਾਂ ਨੇ ਕਿਵੇਂ ਉੱਥੇ ਸਾਰਾ ਇਹ ਪ੍ਰਬੰਧ ਕੀਤਾ ਤੇ ਕਿਵੇਂ ਉਹਨਾਂ ਨੇ ਇਹਨੂੰ ਮੋਰਚੇ ਨੂੰ ਇੱਕ ਆਏ ਇਸ ਤਰੀਕੇ ਨਾਲ ਨਜਿੱਠਿਆ ਵੀ ਉਹਨਾਂ ਨੇ ਕੋਈ ਗੱਦਾਰ ਵੀ ਵਿੱਚ ਦਾਖਲ ਨਹੀਂ ਹੋਣ ਦਿੱਤਾ। ਇਹ ਵੀ ਬਹੁਤ ਜ਼ਰੂਰੀ ਹੈ ਵੀ ਕੋਈ ਗਲਤ ਬੰਦਾ ਜਿਹੜਾ ਵਿੱਚ ਸਿਆਸਤ ਵਿੱਚ ਵਾੜ ਦਿੰਦੇ ਆ ਜਿਵੇਂ ਪੁਲਿਸ ਵਾਲੇ ਸੀਆਈਡੀ ਵਾਲੇ ਉਹ ਵੀ ਵਾੜ ਕੇ ਮੋਰਚਾ ਫੇਲ ਕਰਵਾ ਦਿੰਦੇ ਆ, ਉਹਨਾਂ ਦੇ ਇਸ ਦੋ ਕੰਮਾਂ ਤੋਂ ਸ਼ਲਾਘਾ ਕਰਨੀ ਬਣਦੀ ਹੈ। ਇੱਕ ਉਹ ਲਾਲਚ ਵਿੱਚ ਨਹੀਂ ਆਏ, ਉਹ ਡਟੇ ਰਹੇ, ਉਹ ਲਾਠੀਚਾਰਜ ਤੋਂ ਬਾਅਦ ਵੀ ਡਟੇ ਰਹੇ ਤੇ ਉਹਨਾਂ ਨੇ ਆਪਦੇ ਵਿੱਚ ਕੋਈ ਗਲਤ ਬੰਦਾ ਸ਼ਾਮਿਲ ਨਹੀਂ ਹੋਣ ਦਿੱਤਾ ਤੇ ਉਹਨਾਂ ਨੇ ਆਪਦਾ ਏਕਾ ਬਰਕਰਾਰ ਰੱਖਿਆ ਸਾਰੇ ਪਿੰਡਾਂ ਦਾ ਤੇ ਉਸ ਏਕੇ ਦੇ ਕਾਰਨ ਹੀ ਸਾਰੀਆਂ ਜਥੇਬੰਦੀਆਂ ਜਿੰਨੀਆਂ ਗਈਆਂ ਸਭ ਨੇ ਕਿਹਾ ਵੀ ਅਗਵਾਈ ਤੁਹਾਡੀ ਹੋਊਗੀ, ਪਿੱਛੇ ਅਸੀਂ ਹੋਵਾਂਗੇ। ਤਾਂ ਮੈਂ ਫਿਰ ਕਹੂੰਗੀ ਅਗਵਾਈ ਤੁਹਾਡੀ ਹੋਊਗੀ, ਅਗਵਾਈ ਤੁਹਾਡੀ ਹੋਊਗੀ, ਅਸੀਂ ਤੁਹਾਡੀ ਪਿੱਛੇ ਤੇ ਹੋਵਾਂਗੇ। ਅਸੀਂ ਪਿੱਛੇ ਤੇ ਹੋਵਾਂਗੇ ਜਦੋਂ ਤਾਂ ਅਸੀਂ ਕੇਸ ਝੱਲ ਲਾਂਗੇ, ਆ ਜਾਂਗੇ, ਜਿੱਦਣ ਤੁਹਾਡੇ ਤੇ ਵਿਜੀ ਪਊਗੀ ਤੁਹਾਨੂੰ ਜ਼ਰੂਰ ਪਹੁੰਚਾਂਗੇ। ਪਰ ਅਗਵਾਈ ਜੇ ਇੱਥੋਂ ਦੇ ਪਿੰਡ ਕਰਨਗੇ ਮੋਰਚਾ ਤਾਂ ਕਾਮਯਾਬ ਹੋਊਗਾ, ਇਸ ਗੱਲ ਨੂੰ ਪੱਲੇ ਬੰਨ ਲਓ ਤੇ ਫਿਰ ਇਹ ਸੋਚ ਕੇ ਜਕਾਰਾ ਛੱਡੋ ਕਿ ਹਾਂ ਅਸੀਂ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
वाहेगुरु जी का खालसा।